Hello, students. How are you? I hope you all are fine. Welcome back in the session of the sounds of consonants and vowels in English alphabet. I hope you have got perfection on the sounds of previous letters. Now let's move to the sound of our next letter. So let's start. So dear students, in English alphabet, the letter this we call H. H. This is capital H and this is small h. Clear? This is capital H and this is small h. And the sound of this letter is H. H. Clear? H. So let's practice with some words. So let's start. H. Hammer. Here. Heart. Here. Hard. Here. Here. Habit. Higher. Behind. Dog house. Bird house. Downhill. Reheat. Behave. Behave. Inhale. Uphill. So dear students, ਜਿੱਥੇ ਜਿੱਥੇ ਆਪਾਂ ਐਚ ਲਗਾਇਆ ਹੈ ਉੱਥੇ ਉੱਥੇ ਆਪਾਂ ਐਚ ਨੂੰ ਹ ਪ੍ਰੋਨਾਊਂਸ ਕੀਤਾ ਹੈ ਕਲੀਅਰ ਨਾਓ ਮੂਵ ਸਾਊਂਡ ਆਫ ਲੈਟਰ ਐਚ ਵਿਦ ਡਿਫਰੈਂਟ ਲੈਟਰਸ ਜਦੋਂ ਬੇਟਾ ਐਚ ਡਿਫਰੈਂਟ ਲੈਟਰਸ ਦੇ ਨਾਲ ਲੱਗਦਾ ਹੈ ਤਾਂ ਉਹਦੀ ਸਾਊਂਡ ਕਿਵੇਂ ਆਉਂਦੀ ਹੈ ਡਿਫਰੈਂਟ ਲੈਟਰ ਮੀਨਸ ਸਪੋਜ਼ ਇੱਥੇ ਬ ਦੇ ਨਾਲ ਐਚ ਲੱਗ ਗਿਆ ਵੈਸੇ ਇਕੱਲਾ ਬੀ ਹੁੰਦਾ ਐਂਡ ਐਚ ਲੱਗ ਜਾਂਦਾ ਤਾਂ ਉਹਦੇ ਨਾਲ ਭ ਬਣ ਜਾਂਦਾ ਹੈ ਕਲੀਅਰ ਜਿਸ ਤਰ੍ਹਾਂ ਕਿ ਭੰਗੜਾ ਭਾਰਤ ਭੋਲੀ ਭਗਤ ਭੋਪਾਲ ਕਲੀਅਰ ਔਰ ਜਦੋਂ ਸੀ ਦੇ ਨਾਲ ਐਚ ਲੱਗ ਜਾਂਦਾ ਹੈ ਦੈਨ ਚ ਬਣ ਜਾਂਦਾ ਹੈ ਓਕੇ ਸੀ ਦੇ ਨਾਲ ਐਚ ਲੱਗ ਗਿਆ ਜਦੋਂ ਚ ਬਣ ਜਾਂਦਾ ਹੈ ਲਾਈਕ ਐਜ਼ ਚੈਟ ਚੈਸ ਚੈੱਕ ਚੋਕ ਚੀਟ ਕਲੀਅਰ ਪਰ ਬੇਟਾ ਇੱਥੇ ਸੀ ਦੇ ਨਾਲ ਕਈ ਵਾਰੀ ਐਚ ਲੱਗ ਜਾਂਦਾ ਜਦੋਂ ਤਾਂ ਉਹਨੂੰ ਆਪਾਂ ਕ ਵੀ ਪ੍ਰੋਨਾਊਂਸ ਕਰਦੇ ਹਾਂ ਉਦੋਂ ਆਪਾਂ ਸੀ ਐਚ ਨੂੰ ਚ ਨਹੀਂ ਪ੍ਰੋਨਾਊਂਸ ਕਰਦੇ ਠੀਕ ਹੈ ਉਹ ਆਪਾਂ ਅੱਗੇ ਵੀਡੀਓ ਦੇ ਵਿੱਚ ਪੜਾਂਗੇ ਕਲੀਅਰ ਹੁਣ ਜਦੋਂ ਡੀ ਦੇ ਨਾਲ ਐਚ ਲੱਗ ਜਾਂਦਾ ਤਾਂ ਸਾਊਂਡ ਬਣਦੀ ਹੈ ਧ ਵੀ ਬਣ ਜਾਂਦੀ ਹੈ ਢ ਵੀ ਬਣ ਜਾਂਦੀ ਹੈ ਓਕੇ ਦੋ ਸਾਊਂਡਸ ਦਿੰਦਾ ਹੈ ਜਿਸ ਤਰ੍ਹਾਂ ਧੋਨੀ ਢੋਲ ਇੱਥੇ ਢ ਆ ਗਿਆ ਉੱਪਰ ਧ ਸੀ ਧੋਨੀ ਦੇ ਵਿੱਚ ਧ ਢੋਲ ਦੇ ਵਿੱਚ ਢ ਓਕੇ ਧੀਰਜ ਧੋਤੀ ਧਾਰਮਿਕ ਕਲੀਅਰ ਹੁਣ ਜਦੋਂ ਜੀ ਦੇ ਨਾਲ ਐਚ ਲੱਗ ਜਾਂਦਾ ਤਾਂ ਘ ਬਣ ਜਾਂਦਾ ਹੈ ਲਾਈਕ ਐਜ਼ ਘੋਸਟ ਗਜ਼ਲ ਘੀ ਘਾਇਲ ਘਰ ਕਲੀਅਰ ਜਦੋਂ ਜ ਦੇ ਨਾਲ ਐਚ ਲੱਗ ਜਾਂਦਾ ਤਾਂ ਝ ਸਾਊਂਡ ਆਉਂਦੀ ਹੈ ਝ ਲਾਈਕ ਐਜ਼ ਝਾਂਸੀ झेलम झारखंड झज्जर झील क्लियर नाउ पी दे नाल अगर एच लग जाती है तो वह बन जाता फ ओके लाइक एज फोन फोटो फोनिक फिजिक्स फेज क्लियर
ਐਸ ਦੇ ਨਾਲ ਜਦੋਂ ਐਚ ਲੱਗ ਜਾਂਦਾ ਤਾਂ ਉਹ ਬਣਦਾ ਸ਼, ਸ਼, ਐਸ ਐਚ ਸ਼, ਲਾਈਕ ਐਸ ਸ਼ਾਈ, ਸ਼ੇਅਰ, ਸ਼ਿਪ, ਸ਼ੋਪ, ਸ਼ੀ। ਕਲੀਅਰ। ਹੁਣ ਟੀ ਐਚ ਦੇ ਨਾਲ ਜਦੋਂ ਐਚ ਲੱਗ ਜਾਂਦਾ ਹੈ ਉਦੋਂ ਥ ਦੀ ਸਾਊਂਡ ਵੀ ਆਉਂਦੀ ਹੈ, ਅਤੇ ਟੀ ਐਚ ਦੇ ਨਾਲ ਜਦੋਂ ਦ ਲੱਗ ਜਾਂਦਾ ਹੈ, ਟੀ ਦੇ ਨਾਲ ਐਚ ਲੱਗਦਾ ਉਦੋਂ ਦ ਦੀ ਸਾਊਂਡ ਵੀ ਆਉਂਦੀ ਹੈ। ਓਕੇ, ਟੀ ਐਚ ਦੇ ਨਾਲ ਥ ਦੀ ਸਾਊਂਡ ਵੀ ਆਏਗੀ ਐਂਡ ਟੀ ਐਚ ਦੇ ਨਾਲ ਦ ਦੀ ਸਾਊਂਡ ਵੀ ਆਏਗੀ। ਠੀਕ ਹੈ, ਲਾਈਕ ਐਜ਼ ਟੀ ਐਚ ਥ, ਥਿੰਕ, ਥ੍ਰਿਲ, ਥਰੋ, ਥੰਬ, 3। ਓਕੇ, ਹੁਣ ਟੀ ਐਚ ਦ, that, then, this, thus, gather। ਓਕੇ, ਹੁਣ ਜਦੋਂ ਕੇ ਦੇ ਨਾਲ ਐਚ ਲੱਗ ਜਾਂਦਾ ਤਾਂ ਖ ਦੀ ਸਾਊਂਡ ਆਉਂਦੀ ਹੈ, ਕੇ ਐਚ ਦੇ ਨਾਲ ਖ। ਓਕੇ, ਜਿਸ ਤਰ੍ਹਾਂ ਖਫੀ, ਖਾਖੀ, ਖਾਨ, ਖੱਤਰੀ, ਖੁਸ਼ਬੂ। Clear? It is very important. Words with silent H when comes with O। ਜਦੋਂ H ਤੋਂ ਬਾਅਦ O ਆ ਜਾਂਦਾ ਹੈ ਤਾਂ ਕਈ ਵਾਰੀ ਆਪਣਾ H ਸਾਈਲੈਂਟ ਹੁੰਦਾ, ਉੱਥੋਂ ਆਪਾਂ H ਹ ਤੋਂ ਪ੍ਰੋਨਾਊਂਸ ਨਹੀਂ ਕਰਾਂਗੇ। ਓਕੇ, ਕਲੀਅਰ। ਦਿਸ ਇਜ਼ honor, not honor। ਇਹਨੂੰ ਆਪਾਂ ਕੀ ਪੜ੍ਹਾਂਗੇ? ਔਨਰ। ਕਲੀਅਰ। ਇਹਨੂੰ ਕੀ ਪੜ੍ਹਾਂਗੇ? ਓਮੇਜ਼, ਐਚ ਨੂੰ ਛੱਡ ਦਾਂਗੇ। ਓਕੇ, ਓਮੇਜ਼। ਇਹਨੂੰ ਕੀ ਪੜ੍ਹਾਂਗੇ? ਓਨੈਸਟ। ਇਹਨੂੰ ਕੀ ਪੜ੍ਹਾਂਗੇ? ਆਰ। ਕਲੀਅਰ। ਇੱਥੇ ਐਚ ਕਈ ਥਾਵਾਂ 'ਤੇ ਜਦੋਂ ਐਚ ਦੇ ਨਾਲ ਓ ਆ ਜਾਂਦੀ ਹੈ ਤਾਂ ਕਈ ਥਾਵਾਂ 'ਤੇ ਉਹ ਸਾਈਲੈਂਟ ਹੁੰਦਾ ਐਚ। ਕਲੀਅਰ। ਇਜ਼ ਆਲਸੋ ਵੈਰੀ ਇੰਪੋਰਟੈਂਟ ਪਾਰਟ। ਜਦੋਂ ਸੀ ਅਤੇ ਐਚ ਇਕੱਠੇ ਹੁੰਦੇ ਨੇ ਤਾਂ ਕਿਵੇਂ, ਮੈਂ ਤੁਹਾਨੂੰ ਕਿਹਾ ਸੀਗਾ ਅੱਗੇ ਪੜ੍ਹਾਂਗੇ ਆਪਾਂ, ਹੈ ਨਾ। ਚਲੋ ਹੁਣ ਸੀ ਦੇ ਨਾਲ ਐਚ ਕਲੀਅਰ ਕਰ ਲਈਏ ਜਿੱਥੇ ਕ ਦੀ ਸਾਊਂਡ ਆਉਂਦੀ ਹੈ, ਜਿਸ ਤਰ੍ਹਾਂ ਐਂਕਰ। ਓਕੇ, ਕ੍ਰਿਸਮਸ, ਕਰੈਕਟਰ, ਕਰੈਕਟਰ, ਸਾਈਕਿਕ, ਕੋਰਸ, chemical, code, cows, cure, and last one is eco। Okay, clear? Now words with silent H when comes with letter R। ਹੁਣ ਜਦੋਂ R ਦੇ ਨਾਲ H ਆਉਂਦੀ ਹੈ ਤਾਂ ਉਦੋਂ ਵੀ H ਸਾਈਲੈਂਟ ਹੋ ਜਾਂਦੀ ਹੈ ਕਈ ਵਾਰ, ਲਾਈਕ ਐਜ਼ ਰਾਈਮ। ਓਕੇ, ਰਿਦਮ। ਓਕੇ, ਦੇਖੋ R ਤੋਂ ਬਾਅਦ ਜਦੋਂ ਵੀ H ਆਈ ਹੈ ਇਹਨਾਂ ਵਰਡਸ ਦੇ ਵਿੱਚ ਮੈਂ ਪ੍ਰੋਨਾਊਂਸ ਨਹੀਂ ਕੀਤੀ, ਇਹਨੂੰ ਰ ਨਹੀਂ ਪੜ੍ਹਿਆ, ਇਹਨੂੰ ਰਾਈਮ, ਰਿਦਮ, ਰਿਨੋਰਸਿਸ, and this one rheumatic। Okay, clear? Now it is also very important when H comes with the letter W, then where we pronounce it or where we can't pronounce it। ਇਹ ਜਿਹੜੇ ਵਰਡ ਲਿਖੇ ਨੇ ਬੇਟਾ ਮੈਂ, ਇਹਨਾਂ ਦੇ ਵਿੱਚ ਐਚ ਪ੍ਰੋਨਾਊਂਸ ਨਹੀਂ ਹੁੰਦੀ ਔਰ ਇਹਨਾਂ ਦੇ ਵਿੱਚ ਡਬਲਿਊ ਪ੍ਰੋਨਾਊਂਸ ਨਹੀਂ ਹੁੰਦਾ। ਓਕੇ, ਜਿਸ ਤਰ੍ਹਾਂ ਇਹਨੂੰ ਪੜ੍ਹਾਂਗੇ ਵਟ, ਵਟ, ਵਿਚ, ਵਿਚ, ਵੇਅਰ, ਵੇਅਰ, ਵੈਨ, ਵਨ, weather, weather। now here who, ਇੱਥੇ ਆਪਾਂ W ਨੂੰ ਪ੍ਰੋਨਾਊਂਸ ਨਹੀਂ ਕੀਤਾ, ਇੱਥੇ ਆਪਾਂ H ਨੂੰ ਪ੍ਰੋਨਾਊਂਸ ਕੀਤਾ।
who, whom, who'll, whose। ਇੱਕ ਟ੍ਰਿਕ ਹੋਰ ਦੱਸਦੀ ਹਾਂ ਬੇਟਾ ਤੁਹਾਨੂੰ ਮੈਂ। ਜਦੋਂ WHO ਇਕੱਠੇ ਹੋ ਜਾਣ, ਉੱਥੇ ਆਪਾਂ W ਨੂੰ ਪ੍ਰੋਨਾਊਂਸ ਨਹੀਂ ਕਰਨਾ, H ਨੂੰ ਪ੍ਰੋਨਾਊਂਸ ਕਰਨਾ ਹੈ। ਓਕੇ, ਜਿੱਥੇ WHO ਇਕੱਠੇ ਹੋ ਜਾਣ ਉੱਥੇ ਆਪਾਂ H ਪ੍ਰੋਨਾਊਂਸ ਕਰਨਾ ਹੈ, W ਨੂੰ ਪ੍ਰੋਨਾਊਂਸ ਨਹੀਂ ਕਰਨਾ। ਸੋ who, whom, who'll, whose। clear? So thank you beta. I hope you have enjoyed the video and you have all the knowledge of the sound of letter H. If any doubt then comment me. Okay, I will clear your all doubts. Okay, thank you. Bye bye, take care. We will meet again with the sound of next letter.